ਗੋਲਗੱਪੇ ਕਹਿੰਦੇ ਤੇ 600 ਦੇ 600 ਦੀ ਗੋਲਗੱਪੇ ਚੱਲ ਲੈਂਦੇ ਕਹਿੰਦੇ ਵੀ ਤੂਫਾਨ ਬੁਰਾ ਹਾਲ ਆ ਮੇਰਾ ਤੇ ਫੋਨ ਖਰਾਬ ਹੋ ਗਿਆ ਮੇਰਾ ਐਪਲ ਵਾਲਾ ਇਹ ਸੈਮਸੰਗ ਦੇ ਚ ਬਣ ਰਹੀ ਹੈ ਤੇ ਆ ਮਾਹੌਲ ਵਾਓ ਥਿਸ ਇਜ਼ ਲਾਈਫ ਵੈਲਕਮ ਟੂ ਬਲੌਗ ਨੰਬਰ 160 ਤੇ ਮਿੱਤਰੋ ਇਸ ਟਾਈਮ ਖੜ੍ਹੇ ਆਪਣੇ ਸ਼ਹਿਰ ਜਿਹੜਾ ਕਿ ਆਪਣੇ ਪਿੰਡ ਦੇ ਕੋਲ ਆ ਨਾ ਸ਼ਹਿਰ ਆਏ ਵੀ ਸੀਗੇ ਤੇ ਕਿਉਂ ਆਏ ਮੈਂ ਆਉਂਗੇ ਉਹ ਤੁਹਾਨੂੰ ਅੱਗੇ ਦੱਸਾਂਗੇ ਇਹ ਬੱਬੂ ਜਾ ਰਿਹਾ ਹੈਗਾ ਪੈਸੇ ਕਢਾਉਣ ਹੈ ਨਾ ਇਹ ਲੈ ਕੇ ਆਊਗਾ ਕੱਪੜੇ ਇੱਕ ਨਵੀਂ ਲੋਅਰ ਚੱਲੀ ਹੈਗੀ ਅਤੇ ਉਹ 'ਚੋਂ ਸ਼ੋਰਟ ਵੀ ਬਣ ਜ਼ਿਆਦਾ ਨਾ ਉਹ 'ਚੋਂ ਲੋਅਰ 'ਚੋਂ ਅਤੇ ਲੋਅਰ ਦੀ ਲੋਅਰ ਵੀ ਰਹਿ ਸਕਦੀ ਹੈਗੀ ਅਤੇ ਬਾਕੀ ਹੋਰ ਦੇਖਾਂਗੇ ਸ਼ੋਪਿੰਗ 'ਚ ਕੀ ਕਰਾਂਗੇ ਚਲੋ ਇਹ ਬਲੌਗ ਦੇਖਿਓ ਹੁਣ ਡੇਲੀ ਬਲੌਗ ਪਾਉਣ ਦਾ ਸੋਚ ਲਿਆ ਤਾਂ ਫਿਰ ਬੜਾ ਕੀ ਹਟਾਂਗੇ ਨਾ ਅਤੇ ਆਪਣੇ ਪਿੱਛੇ ਠੇਕਾ ਮਿੱਤਰੋ ਉੱਧਰ ਆ ਬਰਗਰ ਬੋਆਏ ਜਾਣੇ ਦਾ ਆਪਾਂ ਨੇ ਉੱਧਰ ਜਾ ਸਕਦੇ ਹਾਂ ਪਰ ਇੱਧਰ ਨਹੀਂ ਜਾਣਾ ਕਦੇ ਵੀ ਬਾਕੀ ਗਰਮੀ ਦਾ ਸੀਨ ਤੁਹਾਨੂੰ ਪਤਾ ਹੀ ਆ ਨਾ ਟੈਂਪਰੇਚਰ 40 ਤੋਂ ਉੱਤੀ ਰਹਿੰਦਾ ਅਤੇ ਫਿਰ ਗਿੱਲਾ ਵਰਨਾ ਕਰਕੇ ਲੈ ਕੇ ਦੀ ਤਾਂ ਇਹਨੇ ਟੀ ਸ਼ਰਟ ਵੀ ਗਿੱਲੀ ਕਰਤੀ ਹੈ ਨਾ ਯਾਰ ਏ ਸੀ ਊਸੀ ਵਾਲੇ ਦੇ ਨਹੀਂ ਹੁਣ ਵੀ ਮੈਂ ਘਰ ਇੰਨਾ ਠੰਡੇ ਪਰਸ 'ਤੇ ਸੁੱਤਾ ਪਿਆ ਸੀ ਉੱਤੇ ਗਿੱਲਾ ਵਰਨਾ ਲੈ ਰੱਖਿਆ ਬਸ ਨਹੀਂ ਯਾਰ ਆ ਰਹੀ ਸੀ ਮੈਂ ਏ ਸੀ ਤਾਂ ਹਾਲੇ ਹੋਰ ਨਹੀਂ ਲਵਾਉਂਦੇ ਆਪਾਂ 2 ਸਾਲ ਕੋਈ ਸਰੀ ਜਾਂਦਾ ਕੋਈ ਨਹੀਂ ਹੁਣ ਲੱਗ ਜੂ ਬਾਕੀ ਮੀਂਹ ਵਾਲਾ ਮੌਸਮ ਲੱਗਦਾ ਤਾਂ ਹੈਗਾ ਬਾਕੀ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੋਊ ਅਤੇ ਬਾਕੀ ਮੁੰਡੇ ਨੇ 1000 ਰੁਪਿਆ ਕਢਾ ਲਿਆਂਦਾ 1000 ਲਿਆਤਾ ਨਾ ਹਾਂ ਮੈਸੇਜ ਆ ਗਿਆ ਕਿਉਂਕਿ ਇਹਦੇ ਫੋਨ 'ਚ ਵੀਡੀਓ ਬਣ ਰਹੀ ਆ ਨਾ ਚੱਲ ਮਿੱਤਰਾ ਪੌਣੇ 5 ਹੋ ਰਹੇ ਨੇ ਆਥਣ ਦੇ ਤਰੀਕ ਅੱਜ ਮਿੱਤਰੋ 10 ਅਤੇ ਆਹ ਲੋਕਡਾਊਨ ਦੀ ਸਥਿਤੀ ਹੈਗੀ ਬਾਜ਼ਾਰ ਦਾ ਲਗਭਗ ਹੁਣ ਖੁੱਲ੍ਹੀ ਰਹਿੰਦਾ ਗਾ ਗੋਲਗੱਪਿਆਂ ਵਾਲੀਆਂ ਰੇਹੜੀਆਂ ਦਹੀਂ ਭੱਲੇ ਜੋ ਕੁਛ ਵੀ ਹੈ ਨਾ ਕੁਲਚੇ ਬਰਗਰ ਆ ਉਹ ਖੁੱਲ੍ਹੀ ਛੋਟ ਆ ਗਈ ਸਾਡੇ ਸ਼ਹਿਰ 'ਚ ਜਿੱਥੇ ਹੁਣ ਖੜ੍ਹੇ ਇੱਥੇ ਘੱਟੋ ਘੱਟ ਲਗਾਤਾਰ ਲਾਈਨ 'ਚ ਨੇਗੀਆਂ 5-6 ਦੁਕਾਨਾਂ ਮਿੱਤਰੋ ਕੱਪੜਿਆਂ ਦੀਆਂ ਹੈ ਨਾ ਓਨਲੀ ਕਲੋਥਿੰਗ ਵਾਲੀਆਂ ਅਤੇ ਆਪਾਂ ਆ ਗਏ ਇਹਨਾਂ ਦੇ ਅਤੇ ਬਾਕੀ ਤੁਹਾਨੂੰ ਪਤਾ ਇਹਨਾਂ ਦੇ ਕਿਉਂ ਆਏ ਹਾਂ ਕਿਉਂਕਿ ਆਪਾਂ ਉੱਦਾਂ ਕੱਪੜੇ ਲੈ ਗਏ ਸੀ ਜੇ ਵਧੀਆ ਲੱਗੇ ਸਸਤੇ ਲੱਗੇ ਤਾਂ ਦੁਬਾਰਾ ਆਏ ਹਾਂਗੇ ਅਤੇ ਬਾਕੀ ਹੁਣ ਇੱਥੋਂ ਆਪਾਂ ਵੀ ਕੋਈ ਸਿਲੈਕਟ ਕਰ ਲਈਏ ਕਰ ਲਈ ਸ਼ੋਪਿੰਗ ਅਤੇ ਲਾਤਾ ਕਿੰਨੇ 700 ਲਾਤਾ 700 ਹੈ 100 ਰੁਪਿਆ ਲੈਸ ਕਰਤਾ ਸੱਚਾ ਇਹ ਹੋਰ ਫਿਰ 2 ਕੱਛੇ ਲੈ ਲਏ ਨੇਗੇ ਅਤੇ ਟੀ ਸ਼ਰਟ ਮਿਲੀ ਨਹੀਂ ਕਾਲਰਾਂ ਵਾਲੀ ਸਪੋਰਟਸ ਆ ਨਾ ਇਹ ਕਹਿੰਦਾ ਮੈਂ ਸੰਗਰੂਰ ਜਾਊਂਗਾ ਉੱਥੋਂ ਲੈ ਜਾਊਂ ਵੱਡੇ ਸ਼ਹਿਰ 'ਚ ਜਾਊਗਾ ਨਾ ਇਹ ਕਈਆਂ ਨੇ ਨਾ ਬਿਸਟਰੋ ਵਾਲਾ ਬਲੌਗ ਦੇਖ ਕੇ ਜਿਵੇਂ ਮੈਂ ਉਹ ਰੈਸਟੋਰੈਂਟ 'ਚ ਗਿਆ ਸੀ ਖਾਣ ਕਹਿੰਦੇ ਫ੍ਰੀ ਖਾ ਕੇ ਆਇਆ ਆਹ ਕਰਕੇ ਆਇਆ ਗਾ ਅਤੇ ਬਾਕੀ ਮੈਂ ਤੁਹਾਨੂੰ ਦੱਸਦਾ ਕਿ ਫ੍ਰੀ ਵੀ ਬੰਦਾ ਉਸੇ ਨੂੰ ਖਵਾਉਂਦਾ ਹੁੰਦਾ ਜਿਹ 'ਚ ਕੋਈ ਗੱਲਬਾਤ ਹੁੰਦੀ ਹੈ ਜਾਂ ਯਾਰੀ ਦੋਸਤੀ ਹੁੰਦੀ ਆ ਕਿਉਂਕਿ ਐਡਾ ਕੋਈ ਉਹ ਨਹੀਂ ਸੀਗਾ ਬਾਈਆਂ ਨੂੰ ਪੁੱਛਿਆ ਸੀ ਬਾਅਦ 'ਚੋਂ ਪੇਮੈਂਟ ਬਾਅਦ ਕਹਿੰਦੇ ਨਹੀਂ ਬਈ ਕੋਈ ਚੱਕਰ ਨਹੀਂ ਯਾਰ ਮਿੱਤਰ ਪਿਆਰੇ ਸੀਗੇ ਆਪਣੇ ਅਤੇ ਬਾਕੀ ਚਲੋ ਆਪਾਂ ਨੇ ਕਿਹੜਾ ਕਿ 1,00,000 ਖਾ ਗਏ ਯਾਰ ਇਹ ਤਾਂ ਚਲੋ ਜਿੰਨੇ ਅੱਗੇ ਖਾਧੇ ਆਪਾਂ ਨੇ ਪੁੱਛਿਆ ਸੀ ਨਾ ਪੈਸਿਆਂ ਦਾ ਅਤੇ ਬਾਕੀ ਇਹਨਾਂ ਦੇ ਕਿਹੜਾ ਹੁਣ ਆਪਾਂ ਨੇ ਉਹ ਕਰਤਾ ਜਿਵੇਂ ਤੁਸੀਂ ਕਹਿੰਦੇ ਵੀ ਇਹਨਾਂ ਦੀ ਮਸ਼ਹੂਰੀ ਵਗੈਰਾ ਨਹੀਂ ਯਾਰ ਇੱਕ ਗੱਲ ਹੋਰ ਜਿਵੇਂ ਇਹਨਾਂ ਤੋਂ ਸਮਾਨ ਲੈਤਾ ਹੈ ਨਾ ਜਿਵੇਂ ਇਹਨਾਂ ਦੀ ਕਾਫੀ ਚੱਲ ਰਹੀ ਹੈ ਦੁਕਾਨ ਤਾਂ ਬਸ ਕਿਤੇ ਨਾ ਕਿਤੇ ਦਿਮਾਗ 'ਚ ਤਕਨੀਕ ਦੀ ਘਾਟ ਆ ਕਿ ਇਹਨਾਂ ਨੂੰ ਆਪਦੇ ਆ ਬੈਗ ਵੀ ਆਪਦੇ ਛੁਪਾਉਣੇ ਚਾਹੀਦੇ ਨੇਗੇ ਬ੍ਰਾਂਡਿੰਗ ਹੋ ਜੂਗੀ ਨਾ ਮਸ਼ਹੂਰੀ ਹੋ ਜੂ ਐਡਵਰਟਾਈਜ਼ਮੈਂਟ ਤਾਂ ਜ਼ਿਆਦਾ ਗਾਹਕ ਆਉਣਗੇ ਕਿਉਂਕਿ ਜੇ ਕਸਟਮਰ ਦੇਖਣਗੇ ਹੋਰਾਂ ਦੇ ਹੱਥਾਂ 'ਚ ਵੀ ਆਹ ਇਹਦਾ ਬੈਗ ਆ ਸ਼ੋਪ ਦਾ ਤਾਂ ਉਹ ਮੱਲੋ ਮੱਲੀ ਖਿੱਚੇ ਆਊਗਾ ਗੋਲਗੱਪੇ ਖਾਣ ਆਏਗੇ 600 ਦੇ ਕੱਛੇ ਅਤੇ ਬਾਕੀ ਗੋਲਗੱਪੇ ਕਹਿੰਦੇ ਤੇ 600 ਦੀ ਗੋਲਗੱਪੇ ਚੱਲ ਲੈਂਦੇ ਦੇ ਗੋਲਗੱਪੇ ਖਾਣਾ ਕੈਂਸਲ ਕਿਉਂਕਿ ਪਾਣੀ ਠੰਡਾ ਨਹੀਂ ਸੋਹਣੀ ਬਰਫ਼ ਪਾ ਕੇ ਆ ਗਿਆ ਕਰਕੇ ਹੁਣ ਬਸ ਚੱਲਦੇ ਹਾਂ ਜਾਂਦੇ ਹੋਰ ਕੁਛ ਖਵਾਊਗਾ ਇਹ ਪੈਸੇ ਬਹੁਤ ਨੇ ਆਹ ਬੰਦੇ ਕੋਲ ਕਿ ਕਬੀਲਦਾਰਾਂ ਦੇ ਮੁੰਡੇ ਕਬੀਲਦਾਰ ਹੀ ਹੁੰਦੇ ਨੇ ਅਤੇ ਸ਼ਾਹੂਕਾਰਾਂ ਦੇ ਸ਼ਾਹੂਕਾਰ
ਉਹਨਾਂ ਨੂੰ ਲੰਡੂ ਕਿਹਾ ਜਾਂਦਾ ਜਿਹੜੇ ਬਣ ਜਾਂਦੇ ਨੇ ਯਾਰੀਆਂ ਚੱਕਦਾਰ ਤੇ ਹੁਣ ਇੱਥੋਂ ਲੈਣਾ ਹੈ ਗਲੂ ਕੰਧ ਤੇ ਜਾਂਦੇ ਪੀਵਾਂਗੇ ਲੈਮਨ ਮਿਲ ਗਈ ਨੈਕਸਟ ਡੇ ਸੇਮ ਬਲੌਗ ਐਂਡ ਯੂ ਆਰ ਥਿੰਕਿੰਗ ਦੈਟ ਵੇਅਰ ਆਈ ਐਮ ਸਿਟਿੰਗ ਨਾਓ ਦਿਸ ਇਜ਼ ਦਾ ਅਪਰ ਪੋਰਸ਼ਨ ਵੇਅਰ ਬੀ ਬਾਥ ਸ਼ਾਵਰ ਜੋ ਟੈਂਸਲਸ ਜਿੱਥੇ ਆਪਾਂ ਭਾਂਡੇ ਧੋਂਦੇ ਹਾਂ ਨਾ ਅਤੇ ਭਾਂਡੇ ਧੋਣ ਲੱਗੇ ਕਿਉਂ ਧੋਣ ਲੱਗੇ ਕਿਉਂਕਿ ਮੰਮੀ ਦਵਾਈ ਲੈਣ ਜਾ ਰਹੀ ਹੈਗੀ ਜਿਵੇਂ ਤੁਹਾਨੂੰ ਪਿਛਲੇ ਬਲੌਗ 'ਚ ਕਿਸੇ 'ਚ ਦੇਖਿਆ ਹੋਣਾ ਕਿ ਡਾਕਟਰ ਦੀ ਦੁਕਾਨ ਬੰਦ ਪਈ ਸੀ 3 ਤਰੀਕ 6ਵੇਂ ਮਹੀਨੇ ਤੱਕ ਆ ਨਾ ਤਾਂ ਫਿਰ ਅੱਜ ਟਾਈਮ ਲੱਗਿਆ ਮੰਮੀ ਨੂੰ ਤਾਂ ਅੱਜ ਗਈ ਹੈਗੀ ਬਾਕੀ ਵਿੱਚ ਮਰਗਤ ਹੋ ਗਈ ਸੀ ਭੋਗ ਵਗੈਰਾ ਆ ਗਏ ਦੇਣਾ ਤਾਂ ਕਰਕੇ ਟਾਈਮ ਨਹੀਂ ਲੱਗਿਆ ਸੀਗਾ ਅਤੇ ਚਲੋ ਭਾਂਡੇ ਭੁੰਡੇ ਨਮੇੜ ਦੀਏ ਫਿਰ ਕਰਦੇ ਹਾਂ ਕੋਈ ਗੱਲਾਂ ਬਾਤਾਂ ਅਤੇ ਵੀ ਸੋਚ ਰਹੇ ਹੋਣੇ ਹੈ ਨਾ ਵੀ ਯਾਰ ਭਾਂਡੇ ਭੁੰਡੇ ਜੇ ਮਾਂਜਦਾ ਦਿਖਾਈ ਜਾਂਦਾ ਅਬੇ ਇਹ ਤਾਂ ਮੈਂ ਨਾ ਦਿਖਾਵਾਂ ਇਹ ਤਾਂ ਮੈਂ ਵੈਸੇ ਇੱਕ ਤਰ੍ਹਾਂ ਨਾ ਇੱਕ ਸਬਸਕ੍ਰਾਈਬਰ ਮੇਨਟੇਨ ਕਰਨ ਵਾਸਤੇ ਬਲੌਗ ਪਾ ਰਹੇ ਹਾਂਗੇ ਤਕੜੇ ਤੋਂ ਤਕੜੇ ਬਲੌਗ ਤਾਂ ਮਤਲਬ ਬਹੁਤ ਤਕੜਾ ਕੰਟੈਂਟ ਪਿਆ ਮੈਂ ਚਾਹੁੰਦਾ ਕਿ ਮੈਂ ਨਜ਼ਾਰੇ ਨਜ਼ੂਰੇ ਲੈਂਦੇ ਹਾਂ ਜਿਹੜੇ ਉਹ ਨਾ ਦਿਖਾਵਾਂ ਹੈ ਨਾ ਚਲੋ ਜਿੰਨੇ ਕੁ ਵੀ ਲੈਂਦੇ ਹੋਣੇ ਬਹੁਤ ਹੀ ਤਾਂ ਆਪਾਂ ਨੂੰ ਟਾਈਮ ਮਿਲਦਾ ਨਹੀਂ ਗਾ ਬਾਕੀ ਮੈਂ ਹੀ ਹਾਂ ਜੇ ਸਟਰਗਲ ਦਿਖਾਈਏ ਤਾਂ ਕੋਈ ਹੋਰ ਵੀ ਸਿੱਖੂਗਾ ਬਾਬੇ ਤਾਂ ਕਰਕੇ ਕਿਸੇ ਦਾ ਫਾਇਦਾ ਹੋਵੇ ਯਾਰ ਵੀਡੀਓ ਦੇਖਣ ਦਾ ਇਕੱਲਾ ਆਪਣਾ ਥੋੜ੍ਹੀ ਹੋਊਗਾ ਵੀ ਮੈਂ ਪੈਸੇ ਬਣਾ ਕੇ ਪਾਰ ਜਾਵਾਂ ਨਹੀਂ ਹੈ ਇੱਦਾਂ ਦੀ ਨਹੀਂ ਆਪਾਂ ਚਲੋ ਭਾਂਡੇ ਵਾਸ਼ ਕਰ ਦਈਏ ਲਓ ਵੀ ਮਿੱਤਰੋ ਮਾਂਜਦੇ ਭਾਂਡੇ ਅਤੇ ਹੁਣ ਰੋਟੀ ਦਾ ਟਾਈਮ ਆ ਨਾ ਪਰ ਰੋਟੀ ਬਣੀ ਵੀ ਨਹੀਂ ਆਪਾਂ ਖਾਵਾਂਗੇ ਕਿੱਥੇ ਤਾਂ ਉਹ ਇਸੇ ਬਾਰੇ ਦੱਸਦੇ ਹਾਂ ਅਤੇ ਰੋਟੀ ਨਹੀਂ ਬਣਾਉਂਦੇ ਉਹਦੀ ਥਾਂ 'ਤੇ ਮੈਂ ਸ਼ੇਕ ਪੀ ਲੈਣਾ ਗਾ ਹੈ ਨਾ ਇਹ ਰਿਹਾ ਆਪਣਾ ਸ਼ੇਕ ਅਤੇ ਸ਼ੇਕ ਪੀਂਦਾ ਤਾਂ ਤੁਹਾਨੂੰ ਮੈਨੂੰ ਬਹੁਤ ਵਾਰ ਦੇਖਿਆ ਬਣਾਉਂਦਾ ਨਹੀਂ ਦੇਖਿਆ ਨਾ ਤਾਂ ਐਂ ਬਣਦਾ ਸ਼ੇਕ ਆ ਅਤੇ ਤੁਸੀਂ ਐਂ ਵੀ ਸੋਚਦੇ ਹੋਣੇ ਕਿਹੜੇ ਟਾਈਮ ਦਾ ਸ਼ੇਕ ਪੀ ਰਿਹਾ ਹੈ ਨਾ ਕਿਹੜਾ ਟਾਈਮ ਹੋ ਰਿਹਾ ਤਾਂ ਇਹ ਹੈਗੀ ਹੋ ਰਹੀ ਆ ਮੋਰਨਿੰਗ ਹੋ ਰਹੀ ਹੈਗੀ ਹੈ ਨਾ 12 ਜੂਨ ਦੀ ਅਤੇ ਟਾਈਮ ਹੋ ਰਿਹਾ ਸਵੇਰ ਦੇ ਮਿੱਤਰੋ 11 ਵੱਜ ਰਹੇ ਨੇ ਅਤੇ ਮੈਂ ਕਿੰਨੇ ਵਜੇ ਉੱਠਿਆ ਸੀ ਮੈਂ ਉੱਠਿਆ ਸੀਗਾ ਅੱਜ 6 ਵਜੇ ਅਤੇ ਸੋਇਆ ਸੁਣੋ ਫਿਰ ਐਂ ਆਉਣਾ ਨਾ ਵੀ 6:30 ਸੋ ਗਿਆ ਹੋਣਾ ਰਾਤ ਨਹੀਂ ਮੈਂ ਸੋਇਆ ਸੀ 4:30 ਤਾਂ ਮੈਂ ਦੇਖ ਰਿਹਾ ਸੀ ਵੈਬ ਸੀਰੀਜ਼ ਕਿਹੜੀ ਦਾ ਫੈਮਿਲੀ ਮੈਨ ਬੜੀ ਜ਼ਬਰਦਸਤ ਹੈ ਬਾਬੇ ਇੱਕ ਸੀਜ਼ਨ ਰਹਿ ਗਿਆ ਬਸ ਇੱਕ ਦੇਖ ਲਿਆ ਰਾਤੋਂ ਰਾਤ ਮੈਂ ਸਾਰਾ ਮੈਨੂੰ ਐਂ ਸੀ ਮੈਂ ਇੱਕ ਐਪੀਸੋਡ ਦੇਖੂੰਗਾ ਪਹਿਲਾਂ ਅਤੇ ਹੈ ਨਾ ਫਿਰ ਮੈਨੂੰ ਕਰੋਸਟੀ ਜੀ ਹੋਊਗੀ ਅਗਲੇ ਐਪੀਸੋਡ ਦੇਖਣ ਦੇ ਫਿਰ ਮੈਂ ਦੇਖੀ ਗਿਆ ਕਿਆ ਐਕਟਿੰਗ ਆ ਇਹ ਸ਼ਾਹਰੁਖ ਖਾਨ ਸਲਮਾਨ ਖਾਨ ਅਕਸ਼ੇ ਕੁਮਾਰ ਹੋਰਾਂ ਤੋਂ ਸਭ ਤੋਂ ਉੱਤੇ ਨੇ ਜਿਹੜੇ ਵੈਬ ਸੀਰੀਜ਼ ਦੇ ਐਕਟਰ ਨੇ ਜਿਵੇਂ ਨਵਾਜ਼ ਉਦੀਨ ਸਦੀਕੀ ਹੈ ਨਾ ਮਨੋਜ ਬਾਜਪਾਈ ਸ਼ਾਇਦ ਹੋਈ ਹੈ ਨਾ ਅਤੇ ਹੋਰ ਵੀ ਨਹੀਂ ਮੇਰੇ ਤਾਂ ਬਸ ਜ਼ਬਰਦਸਤ ਐਕਟਿੰਗ ਆ ਤੁਸੀਂ ਵੀ ਮੈਂ ਕਹਿੰਦਾ ਇੱਦਾਂ ਫੈਮਿਲੀ ਮੈਂ ਦੇਖਿਓ ਅਤੇ ਉਹ 'ਚੋਂ ਮੈਂ ਇੱਕ ਗੱਲ ਸਿੱਖੀ ਸੀਗੀ ਕਿ ਮੁਸਲਮਾਨਾਂ 'ਤੇ ਹੈ ਨਾ ਆਪਣੇ ਹਿੰਦੂਆਂ ਦੀ ਲੜਾਈ ਹੁੰਦੀ ਹੈਗੀ ਅਤੇ ਆਪਣਾ ਉਹ ਕਹਿੰਦੇ ਨੇ ਕਿ ਕਹਿੰਦੇ ਹਿੰਦੂ ਯਾਰ ਸਾਨੂੰ ਮਾਰਦੇ ਨੇ ਕਹਿੰਦਾ ਅਤੇ ਫਿਰ ਅਸੀਂ ਤਲਵਾਰ ਚੱਕ ਲੈਂ ਫਿਰ ਮਨੋਜ ਬਾਜਪਾਈ ਕਹਿੰਦਾ ਐਂ ਤਾਂ ਫਿਰ ਆਪਾਂ ਤਲਵਾਰ ਵਾਲੇ ਨਾਲ ਲੜਨ ਲਈ ਤਲਵਾਰ ਹੀ ਚੱਕਾਂਗੇ ਅਤੇ ਫਰੈਂਡ 'ਤੇ ਤਲਵਾਰ ਹੀ ਰਹਿ ਜੂ ਦੋਨੇ ਖਤਮ ਹੋ ਜਾਵਾਂਗੇ ਤਾਂ ਕੋਈ ਫਾਇਦਾ ਨਹੀਂ ਹੁੰਦਾ ਲੜਾਈ 'ਤੇ ਚਲੋ ਸ਼ੇਕ ਇੰਜੋਏ ਕਰ ਲਈਏ ਅਤੇ ਬਾਕੀ ਮੰਮੀ ਦੇਖਾਂ ਕੀ ਲਿਆਊਗੀ ਖਾਣ ਨੂੰ ਮੈਂ ਕਿਹਾ ਸੀਗਾ ਮੰਮੀ ਨੂੰ ਮੈਂ ਕਿਹਾ ਮਾਂ ਕੁਛ ਖਾਣ ਨੂੰ ਲੈ ਕੇ ਆਈ ਚਲੋ ਦੇਖਦੇ ਹਾਂ ਇਹ ਤੁਸੀਂ ਸੋਚ ਰਹੇ ਹੋਵੋਗੇ ਵੀ ਕਿੱਥੇ ਆ ਗਿਆ ਦੁਪਹਿਰੇ ਦਾ ਚੰਗਾ ਭਲਾ ਸ਼ੇਕ ਪੀ ਰਿਹਾ ਸੀ ਤਾਂ ਯਾਰ ਮੈਂ ਮੇਰੇ ਭਾਈ ਨੂੰ ਸੱਚ ਕਹਿ ਰਿਹਾ ਸੀ ਜਾਂ ਸ਼ਹਿਰ ਆ ਨਾ ਕਹਿੰਦੇ ਵੀ ਤੂਫਾਨ ਬੁਰਾ ਹਾਲ ਆ ਮੇਰਾ ਅਤੇ ਫੋਨ ਖਰਾਬ ਹੋ ਗਿਆ ਮੇਰਾ ਐਪਲ ਵਾਲਾ ਇਹ ਸੈਮਸੰਗ ਦੇ 'ਚ ਬਣ ਰਹੀ ਹੈ ਵੀਡੀਓ ਆ ਮੋਟਰਸਾਈਕਲ ਖੜਿਆ ਆਪਣਾ ਬਾਬਾ ਖੜਾ ਸੀ ਬਾਬਾ ਵੀ ਰੁਕ ਗਿਆ ਸੀਗਾ ਬਾਬੇ ਕਿੱਧਰੋਂ ਆਇਆ ਸੀਗਾ ਬਾਬਾ ਸਲੇਮਗੜ੍ਹ ਤੋਂ ਆਇਆ ਸੀ ਤੇ ਆਪਾਂ ਵੀ ਚੱਲਦੇ ਹਾਂ ਆਪਣੇ ਪਿੰਡ ਬਾਕੀ ਮੇਰੇ ਨਾਲ ਰੰਜ ਬਣਿਆ ਸੀਗਾ ਉਦੋਂ ਵੀ
साफ होया मैं 2 किलोमीटर लंघ आया ते बाकी कहानी जाके घर दस लेंगे ते आ माहौल ਆਲਮੋਸਟ ਆਖਰੀ ਵਲੌਗ ਬਣ ਗਿਆ ਸੀਗਾ ਤੇ ਉਹ ਕਿੱਕਰ ਜੀ ਮੇਰੇ ਉੱਤੇ ਡਿੱਗਦਾ ਸੀ ਜਿਵੇਂ ਥੋੜ੍ਹੀ ਕੁ ਬੱਚਤ ਜਿਹਾ ਰਹਿ ਗਿਆ ਯਾਰ ਮੈਂ ਇਹ ਮਾਹੌਲ ਮੇਰੇ ਪਿੰਡ ਦਾ ਆਹ ਸਾਹਮਣੇ ਜਿਹੜੀ ਨਾ ਚਿੱਟੀ ਚਾਦਰ ਦਿਖ ਰਹੀ ਹੈ ਆਪਣੇ ਪਿੰਡ ਦੇ ਅੰਕਰੋ ਇਹ ਸਾਰੇ ਆਪਣੇ ਪਿੰਡ ਗਣੀ ਆ ਗਏ ਇਹ ਆਪਣਾ ਪਿੰਡ ਆ ਗਿਆ ਪਹੁੰਚ ਕੇ ਘਰ ਵੀ ਆ ਜਾਊਗਾ ਜੇ ਪਿੰਡ ਆ ਗਿਆ ਤਾਂ ਯਾਰ ਘਰ ਆ ਗਏ ਸੀ 20-30 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੈ ਨਾ ਅਤੇ ਰਸਤੇ 'ਚ 2-3 ਥਾਂ 'ਤੇ ਕਿੱਕਰਾਂ ਡਿੱਗੀਆਂ ਪਈਆਂ ਸੀ ਮੈਂ ਅਤੇ ਮੇਰੇ ਭਾਈ ਨੇ ਪਹਿਲਾਂ ਉਹ ਸੈਡ ਕਰੀਆਂ ਫਿਰ ਲੋਕ ਲੰਘਾ ਕੇ ਫਿਰ ਅਸੀਂ ਆਪ ਲੰਘੇ ਹੈ ਨਾ ਕਾਫੀ ਜਾਮ ਜਿਹਾ ਲੱਗ ਗਿਆ ਸੀਗਾ ਜਾਖਲ ਤੋਂ 10 ਕਿਲੋਮੀਟਰ ਹੋਰ ਨਾ ਅਤੇ ਫਿਰ ਆਉਂਦੇ ਹੋਏ ਇੱਕ ਕਿੱਕਰ ਤਾਂ ਮੇਰੇ ਜਮੀ ਬਸ 5 ਕੁ ਫੁੱਟ ਦੇ ਇੱਕੋ ਲੱਤ ਦੜਕਦੇ ਨੇ ਡਿੱਗੀ ਅਤੇ ਫਿਰ ਮੈਂ ਕੀ ਕਰਿਆ ਬਾਹਣ ਵਿੱਚ ਦੀ ਮੋਟਰਸਾਈਕਲ ਲੰਘਾ ਕੇ ਲਿਆਇਆ ਨਾ ਜਿਵੇਂ ਮੈਂ ਪਹਿਲਾਂ ਲਿਆਇਆ ਸੀਗਾ ਅਤੇ ਬਾਕੀ ਆਉਂਦੇ ਰਸਤੇ 'ਚ ਮੋਟਰਸਾਈਕਲ ਖਰਾਬ ਹੋ ਗਿਆ ਅਤੇ ਫਿਰ ਹੁਣ ਮੈਨੂੰ ਮੇਰਾ ਦੋਸਤ ਲਿਆਇਆ ਅਤੇ ਬਾਕੀ ਰੇਤੇ ਨਾਲ ਭਰੇ ਪਏ ਹਾਂ ਅਤੇ ਹੁਣ ਨਹਾਵਾਂਗੇ ਧੋਵਾਂਗੇ ਤਾਂ ਬਾਕੀ ਫੋਨ ਦੀ ਗੱਲ ਸੀ ਨਾ ਜਿਹੜਾ ਫੋਨ ਖਰਾਬ ਹੋ ਗਿਆ ਉਹ ਆ ਹੋ ਗਿਆ iPhone 7 ਜੀ ਤੋਂ ਆਪਣੀਆਂ ਮੋਸਟਲੀ ਵੀਡੀਓ ਸ਼ੂਟ ਕੀਤੀਆਂ ਹੋਈਆਂ ਨੇ ਅਤੇ ਬਣਦੀਆਂ ਸੀ ਅਤੇ ਕਰ ਵੀ ਰਹੇ ਸੀ ਨਾ ਅਤੇ ਯਾਰ ਇੱਕ ਵਾਈਬ੍ਰੇਸ਼ਨ ਜੀ ਕਰੀ ਜਾਂਦਾ ਬੰਦ ਪਿਆ ਵੀ ਅਤੇ ਬਾਕੀ ਹੁਣ ਆਨ ਨਹੀਂ ਹੋ ਰਿਹਾ ਪਤਾ ਨਹੀਂ ਕੀ ਹੋ ਗਿਆ ਚਲੋ ਇਹਨੂੰ ਸਮਰਾਵਾਂਗੇ ਆਪਾਂ ਹੈ ਨਾ ਅਤੇ ਬਾਕੀ ਆ ਇੰਨਾ ਕੁ ਬਲੌਗ ਸੀ ਲਾਈਕ ਕਰੋ ਕਮੈਂਟ ਕਰੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਕੱਲੇ ਬਲੌਗ ਯਾਰ ਹੈ ਨਾ ਵਾਈਡ ਐਂਗਲ ਕੈਮਰੇ 'ਚ ਆਉਂਦੇ ਆ ਸਾਰ ਨੇ ਗੇ ਅਤੇ ਮੈਂ ਨਵਾਂ ਫੋਨ ਲੈਣ ਦੀ ਸੋਚ ਰਿਹਾ ਗਾ ਅਤੇ ਬਾਕੀ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ ਫੋਨ ਦਵਾਉਣ 'ਚ ਫੋਨਪੇ ਗੂਗਲ ਪੇ ਪੇਟੀਐਮ ਕਰ ਸਕਦੇ ਹੋ ਉਹਦਾ ਮੈਂ ਮਜ਼ਾਕ ਕਰਦਾ ਯਾਰ ਤੁਸੀਂ ਲਾਈਕ ਕਰਿਓ ਕਮੈਂਟ ਕਰਕੇ ਜਾਇਓ ਸਬਸਕ੍ਰਾਈਬ ਕਰ ਦਿਓ ਕਰੋ ਸ਼ੇਅਰ ਕਰ ਦਿਓ ਕਰੋ ਇੰਨੀ ਬਹੁਤ ਆ ਦਿਲੋਂ ਧੰਨਵਾਦ ਤੁਹਾਡਾ